ਦਿਖਾਉਣਾ ਬਰਨਾਲਾ ਟਰੈਕਟਰ ਮੰਡੀ ਤੇ ਜਿਹੜੇ ਪੂਰੀ ਤੇਜ਼ੀ ਸੀ ਐਤਕੀ ਤੇ ਇੱਧਰ ਖੜਾ ਗਾ 969 ਬਿਲਕੁਲ ਨਵਾਂ ਟਰੈਕਟਰ 21 ਮਾਡਲ 9,60,000 ਰੁਪਏ ਡਿਮਾਂਡ ਆ ਜਿਹੜੀ ਟਰੈਕਟਰ ਦੀ ਰੱਖੀ ਹੋਈ ਆ ਨਵੇਂ ਟਰਾਂ 'ਚ ਨਾਲ ਦਿਆਂ 'ਚ ਬਿਲਕੁਲ ਨਵਾਂ ਟਰੈਕਟਰ ਆ 969 9,60,000 ਰੁਪਏ ਡਿਮਾਂਡ ਆ ਇਹ ਟਰੈਕਟਰ ਦੀ 969 ਦੀ ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਜਿਹੜਾ ਪਹੁੰਚਿਆ ਉਹਦੇ ਨਾਲ ਮਾਗਰ ਜੋੜੀ ਖੜੇ ਨੇ ਵੀਰ 241 ਮੈਸੀ 17 ਮਾਡਲ 5,15,000 ਰੁਪਇਆ ਤੇ ਟਰਾਈਆਂ ਵੀ ਪੂਰੀਆਂ ਚੱਲ ਰਹੀਆਂ ਨੇ 41 ਦੀਆਂ ਤੇ 17 ਮਾਡਲ 5,15,000 ਰੁਪਇਆ ਡਿਮਾਂਡ ਹੈ ਜੀ 41 ਦੀ ਮੈਸਰੀ ਡਿੱਕ ਵਗੈਰਾ ਟਰੈਕਟਰ ਦੇ ਜਿਹੜਾ ਲੱਗਿਆ ਹੋਇਆ ਹੈਗਾ ਪੂਰਾ ਸਾਫ਼ ਤੇ ਬਿਲਕੁਲ ਨਵਾਂ ਟਰੈਕਟਰ ਆ ਗਿਆ ਇਹਦਾ 600 ਘੰਟਾ ਚੱਲਿਆ ਬਾਕੀ ਡਿੱਕ ਵਗੈਰਾ ਪੂਰਾ 16 ਇੰਚੀ ਸਪੀਕਰ ਜਿਹੜੇ ਲੱਗੇ ਹੋਏ ਨੇ ਨਾਲ ਦੇ ਟਰਾਂ 'ਚ ਟਰੈਕਟਰ ਹੈਗਾ ਇੱਧਰਲੀ ਸਾਈਡ 'ਤੇ ਪ੍ਰੀਤ ਖੜਾ ਜੀ 12 ਮਾਡਲ 3,45 ਇਹ ਟਰੈਕਟਰ ਦੀ ਡਿਮਾਂਡ ਆ 60-59 ਦੀ 12 ਮਾਡਲ 3,45 ਇਹ ਡਿਮਾਂਡ ਆ ਅਤੇ ਉੱਥੋਂ 69,000 ਆ ਗਿਆ ਇੱਧਰਲੀ ਸਾਈਡ 'ਤੇ 3,30,000 ਇੱਕ ਮਾਡਲ ਇਹ ਟਰੈਕਟਰ ਹੈਗਾ ਬਾਕੀ ਮੂਵਮੈਂਟ ਟਾਇਰ ਨਵੇਂ ਨੇ ਪਿਛਲੇ ਟਾਇਰ 70 ਪੈਸੇ ਟਰੈਕਟਰ ਦੇ ਇੱਕ ਮਾਡਲ ਆ 3,30,000 ਰੁਪਏ ਡਿਮਾਂਡ ਹੈ ਜੀ 69,000 ਦੀ ਉਹ ਰੱਖੀ ਹੋਈ ਆ ਪੂਰਾ ਸਾਫ਼ ਨਹੀਂ ਹੁੰਦਾ ਟਰੈਕਟਰ ਜਿਹੜਾ ਖੜਾ ਅਤੇ ਨਾਲ ਇੱਧਰ ਫਾਰਮਟਰ 1,50 ਖੜਾ ਹੈਗਾ ਇੱਕ ਮਾਡਲ 2,55,000 ਰੁਪਇਆ ਡਿਮਾਂਡ ਨਵੇਂ ਟਾਇਰਾਂ 'ਚ ਫਾਰਮਟਰ 1,50 ਅਤੇ ਨਾਲ ਹੀ ਸੋਨਾ ਲੀਕਾ ਖੜਾ ਜੀ 750 14 ਮਾਡਲ 435 ਇਹਦੀ ਡਿਮਾਂਡ ਹੈ ਜੀ ਉਹ ਰੱਖੀ ਹੋਈ ਹੈ ਜੀ ਸੋਨਾ ਲੀਕਾ ਦੀ ਅਤੇ ਨਾਲ ਹੀ ਜੌਂਡੀਆਰ 5,310 ਖੜਾ ਅਤੇ 11 ਮਾਡਲ 470 ਇਹ ਟਰੈਕਟਰ ਦੀ ਡਿਮਾਂਡ ਹੈ ਜਿਹੜੀ ਉਹ ਰੱਖੀ ਹੋਈ ਹੈ ਅਤੇ 855 ਖੜਾ ਜਿਹੜੀ 18 ਮਾਡਲ 575 ਇਹ ਟਰੈਕਟਰ ਦੀ ਡਿਮਾਂਡ ਹੈ ਜਿਹੜੀ ਉਹ ਰੱਖੀ ਹੋਈ ਹੈ ਜੀ ਅਤੇ ਨਾਲ ਹੀ 54 ਜੌਂਡੀਆਰ 11 ਮਾਡਲ 4,00,000 ਰੁਪਇਆ ਪੂਰਾ ਇਹ ਟਰੈਕਟਰ ਜਾਣਾ ਬਾਕੀ ਤੁਸੀਂ ਸਾਰੇ 50 ਨੰਬਰ ਟਰੈਕਟਰ ਨੇ ਸਰ 16 ਮਾਡਲ 960 ਹੈਗਾ 495 ਇਹਦੀ ਡਿਮਾਂਡ ਹੈ ਰੱਖੀ ਹੋਈ ਹੈ ਇੱਧਰਲੀ ਸਾਈਡ ਦੇ ਖੜਾ ਪਾਸੋਂ ਸ਼ੁਰੂ ਕਰਕੇ ਲਿਆਉਣਾ ਗਿਆ ਜੋੜੇ ਰਹੋ ਨਾਲ ਅਤੇ 17 ਮਾਡਲ ਖੜਾ ਇੱਧਰ ਸਾਈਡ ਜਾਉਂਡੀ ਯਾਰ 6,40,000 ਰੁਪਇਆ 50 ਨੰਬਰ ਆ 17 ਮਾਡਲ ਆ 6,40 ਅਤੇ ਉਹਦਾ 53,10 9 ਮਾਡਲ 4,90 ਇਹ ਟਰੈਕਟਰ ਦੀ ਡਿਮਾਂਡ ਜਿਹੜੀ ਰੱਖੀ ਹੋਈ ਹੈ ਅਤੇ 53,10 ਖੜਾ ਇੱਧਰਲੀ ਸਾਈਡ 'ਤੇ ਜਾਉਂਡੀ ਯਾਰ 16 ਮਾਡਲ 6,25,000 ਰੁਪਏ ਡਿਮਾਂਡ ਹੈ ਜਿਹੜੀ ਇਸ ਟਰੈਕਟਰ ਦੀ ਉਹ ਰੱਖੀ ਹੋਈ ਹੈ ਜੀ ਮਤਲਬ ਕਿ ਮਾਹੌਲ ਆ ਐਤਕੀ ਜਿਹੜਾ ਪੂਰਾ ਤੇਜ਼ ਆ ਸੀਜ਼ਨ ਦਾ ਕਰਕੇ ਅਤੇ ਬਹੁਤ ਸਾਰੇ ਜਿਹੜਾ ਸੌਦੇ ਹੋਏ ਨੇ ਤੁਸੀਂ ਆਹ ਜਗ੍ਹਾ ਵੀ ਖਾਲੀ ਹੋ ਗਈ ਅਤੇ ਟਰੈਕਟਰਾਂ ਦੇ ਸੌਦੇ ਜਿਹੜੇ ਐਤਕੀ ਸਭ ਤੋਂ ਵੱਧ ਹੋਏ ਨੇ ਮੰਡੀ 'ਤੇ 16 ਮਾਡਲ 6,25 ਇਹਦੀ ਡਿਮਾਂਡ ਆ ਇੱਧਰ 963 ਖੜਾ ਜੀ 18 ਮਾਡਲ 6,00,000 ਰੁਪਇਆ ਸਿਰਫ ਡਿਮਾਂਡ ਆ ਦੇਖ ਸਕਦੇ ਹੋ ਐਤਕੀ ਰੇਟ ਆ ਜਿਹੜੇ 10-15-20,000 ਰੁਪਏ ਜਿਹੜਾ ਡਿਮਾਂਡ ਐਤਕੀ ਘਟੀ ਹੋਈ ਆ ਮੰਡੀ ਦੇ ਰੇਟਾਂ ਦੀ ਟਰੈਕਟਰਾਂ ਦੀ ਸਾਰਿਆਂ ਦੀ ਅਤੇ 735 ਇੱਧਰਲੀ ਸਾਈਡ 'ਤੇ 94 ਮਾਡਲ 155 ਇਹ ਟਰੈਕਟਰ ਦੀ ਡਿਮਾਂਡ ਆ ਸਵਰਾਜ ਦੀ 735 ਜੀ ਅਤੇ ਨਾਲ ਹੀ ਫੋਰਡ ਖੜਾ ਜੀ 3,794 ਮਾਡਲ 160 80-90 ਪੈਸੇ ਟਾਇਰਾਂ 'ਚ ਜਿਹੜਾ ਟਰੈਕਟਰ ਖੜਾ ਹੈਗਾ 94 ਮਾਡਲ 160 ਇਹ ਟਰੈਕਟਰ ਦੀ ਡਿਮਾਂਡ ਆ ਅਤੇ ਨਾਲ ਹੀ ਹੋਲਡਲੈਂਡ ਖੜਾ 5,508 ਮਾਡਲ 370 ਇਹ ਟਰੈਕਟਰ ਦੀ ਡਿਮਾਂਡ ਆ ਜਿਹੜੀ ਰੱਖੀ ਆ ਅਤੇ 855 ਖੜਾ ਇੱਧਰਲੀ ਸਾਈਡ 'ਤੇ 19 ਮਾਡਲ 635 ਇਹਦੀ ਡਿਮਾਂਡ ਆ ਜੀ 855 ਦੀ ਅਤੇ ਇੱਧਰ ਖੜਾ 4x4 ਬਰਨਾਲਾ ਮੰਡੀ 'ਤੇ ਜੌਂਡੀਆਰ 17 ਮਾਡਲ 790 ਇਹ ਟਰੈਕਟਰ ਦੀ ਡਿਮਾਂਡ ਆ ਜਿਹੜੀ ਉਹ ਰੱਖੀ ਹੋਈ ਹੈ ਜੀ ਜੌਂਡੀਆਰ ਦੀ 790 53,10 ਜੀ 4x4 ਆ ਬਾਕੀ ਨਾਲ ਦੇ ਟਾਇਰਾਂ 'ਚ ਟਰੈਕਟਰ ਹੈਗਾ ਅਤੇ ਇੱਧਰ 969 ਖੜਾ ਜੀ ਦੇਖ ਸਕਦੇ ਹੋ ਬਿਲਕੁਲ ਨਵਾਂ ਟਰੈਕਟਰ ਹੈਗਾ ਬਰਨਾਲਾ ਮੰਡੀ 'ਤੇ ਪਹੁੰਚਿਆ ਹੋਇਆ 21 ਮਾਡਲ ਆ 8,25,000 ਰੁਪਏ ਜਿਹੜੀ ਡਿਮਾਂਡ ਆ ਉਹ ਇਸ ਟਰੈਕਟਰ ਦੀ ਰੱਖੀ ਹੋਈ ਹੈਗੀ ਬਿਲਕੁਲ ਨਵਾਂ ਟਰੈਕਟਰ ਹੈਗਾ 825 ਅਤੇ ਨਾਲ ਹੀ 53,10 ਖੜਾ ਇੱਧਰਲੀ ਸਾਈਡ 'ਤੇ 17 ਮਾਡਲ 625 ਇਹ ਟਰੈਕਟਰ ਦੀ ਡਿਮਾਂਡ ਆ ਜੀ 17 ਮਾਡਲ ਜੌਂਡੀਆਰ ਦੀ ਅਤੇ ਇੱਧਰਲੀ ਸਾਈਡ 'ਤੇ ਖੜਾ ਇੱਕ ਜੌਂਡੀਆਰ ਡਿੱਕ ਵਗੈਰਾ ਲੱਗਿਆ 18 ਮਾਡਲ ਹੈਗਾ 695 ਡਿਮਾਂਡ ਆ ਜੀ ਇਸ ਟਰੈਕਟਰ ਦੀ ਬਿਲਕੁਲ ਨਵਾਂ ਟਰੈਕਟਰ ਨਾਲ ਦੇ ਟਾਇਰਾਂ 'ਚ 695 ਇਹਦੀ ਡਿਮਾਂਡ ਹੈ ਜੀ ਰੱਖੀ ਹੋਈ ਹੈ ਅਤੇ 54,000 ਜੌਂਡੀਆਰ ਖੜਾ ਇੱਧਰ ਜਿਹੜੇ 11 ਮਾਡਲ 395 ਇਹ ਟਰੈਕਟਰ ਦੀ ਡਿਮਾਂਡ ਆ ਜਿਹੜੀ ਰੱਖੀ ਹੋਈ ਹੈਗੀ ਅਤੇ ਪ੍ਰੀਤ ਖੜਾ ਇੱਧਰਲੀ ਸਾਈਡ 'ਤੇ 21 ਮਾਡਲ 570 3 ਸਪੀਡ 65 ਹਾਊਸ ਪਾਵਰ ਆ ਜੀ 3 ਸਪੀਡ 21 ਮਾਡਲ 570 ਇਹਦੀ ਡਿਮਾਂਡ ਜਿਹੜੀ ਰੱਖੀ ਹੋਈ ਹੈ ਟਰੈਕਟਰ ਦੀ ਪ੍ਰੀਤ ਦੀ 60-59 ਦੀ 65-59 ਟਰੈਕਟਰ ਹੈਗਾ ਅਤੇ ਉਸ ਤੋਂ ਬਾਅਦ 963 ਖੜਾ ਇੱਧਰਲੀ ਸਾਈਡ 'ਤੇ 18 ਮਾਡਲ 640 ਇਹਦੀ ਡਿਮਾਂਡ ਜਿਹੜੀ ਰੱਖੀ ਹੋਈ ਹੈ ਪ੍ਰੀਤ ਸਾਹਿਬ ਨੇ 963 ਦੀ ਅਤੇ ਇੱਧਰ 63 ਫਿਰ ਖੜਾ ਜੀ ਨਾਲ 21 ਮਾਡਲ 725 ਇਹਦੀ ਡਿਮਾਂਡ ਜਿਹੜੀ ਰੱਖੀ ਹੋਈ ਆ 63 ਦੀ ਸਾਈਡ 'ਤੇ ਖੜਾ ਗਾ 50-55-13 ਮਾਡਲ 490 ਇਹਦੀ ਡਿਮਾਂਡ ਜਿਹੜੀ ਰੱਖੀ ਹੋਈ ਆ 50-55 ਦੀ 75-10-20 ਮਾਡਲ 725 ਇਹ ਟਰੈਕਟਰ ਦੀ ਡਿਮਾਂਡ ਆ ਜਿਹੜੀ ਉਹ ਰੱਖੀ ਹੋਈ ਹੈ ਜੀ
53 10 ਜੌਂਡੀਅਰ ਦੀ 725 ਤੇ ਦੋਸਤੋ ਜਿਹੜੇ ਬਰਨਾਲਾ ਟਰੈਕਟਰ ਮੰਡੀ ਜੀ ਟਰੈਕਟਰ ਜਿਹੜੇ ਉਹ ਵੇਖਣ ਆਏ ਹੋਏ ਨੇ ਤੇ ਆਪਾਂ ਤੁਹਾਨੂੰ ਹੋਰ ਆਏ ਟਰੈਕਟਰ ਖੜੇ ਨੇ ਆਪਾਂ ਤੁਹਾਨੂੰ ਵਿਖਾਉਣੇ ਐਤਕੀ ਮਾਹੌਲ ਹੈ ਜਿਹੜਾ ਪੂਰਾ ਗਰਮ ਰਿਹਾ ਕਿਹੜਾ ਪਿੰਡ ਹੈ ਜੀ ਬਾਲੀਆਂ ਟਰੈਕਟਰ ਵੇਚਣ ਆਏ ਹੋ ਆਹ ਜੌਂਡੀਅਰ ਅੱਛਾ ਉਹ 50-55 ਜੀ ਠੀਕ ਆ ਠੀਕ ਆ ਠੀਕ ਆ नाटक रंग खड़ा जी 92 मॉडल 2.0 नवे टायर 92 मॉडल ट्रैक्टर 2.0 इसकी डिमांड है पी वी 13 संगरूर का लोकल नंबर आ होड़ खड़ा 3793 मॉडल 140 इसकी डिमांड जी रखी हुई है तो नाट फेर खड़ा जी इधरली साइड से 2002 मॉडल 385 DI होया होया लो जी बिल्कुल साफ कंडीशन का ट्रैक्टर आ 2 मॉडल आ 2385 इसकी डिमांड आ पावर स्टेयरिंग आ बाटी का ट्रैक्टर पूरा साफ आ टायर नवे अच्छा इधरली साइड से खड़े ने इधर 44 खड़ा जी पूरा साफ ट्रैक्टर 9 मॉडल 360 यी डिमांड आ जी रखी हुई हैगी 44 की बाकी पिंड घर जा रहे ट्रैक्टर 65 खड़ा जी EPI 10 मॉडल 3,65,000 रुपया डिमांड आ जी इस ट्रैक्टर की रखी हुई है PV नंबर की तो इधरली साइड से खड़ा सोनालिका 7 DI 13 मॉडल 435 सोनालिका 35 7 मॉडल 210 6 AC खड़ा इधरली साइड से 212 मॉडल 215 आ ट्रैक्टर की डिमांड जी बहुत घट होंगी जी AC जी मार्केट के हिसाब न यह ट्रैक्टर की डिमांड जी मॉडल उच्चे मिलते हैं रेट तो वधिया मिल जाता है ट्रैक्टर 12 मॉडल 215 जी डिमांड आ नहीं 855 4 लाख तो प्लस होंगे तो 735 है जी 94 मॉडल 120 उस तो बाद 14 मॉडल 330 होर 3700 खड़ा 94-84 मॉडल 130 की डिमांड आ मशीन खड़ी ने KS बिल्कुल नवी 22 मॉडल आ गई 285 डिमांड है जी 285 तो 275 यदि डिमांड आ जी 15 मॉडल आ 51 यदि डिमांड है जी वो रखी हुई है और जी वधिया जी वधिया ठीक है जी पाता पाता आया दोबारे नंबर बोल दी 735 खड़ा जी स्वराज गोरे पाठ का गा 95 मॉडल 125 तेरा ही है 125 लो ठीक है 69 खड़ा इधरली साइड से 2 मॉडल 270 यदि डिमांड है रखी है नवे टायर ये भी ट्रैक्टर 855 खड़ा अगला ट्रैक्टर 11 मॉडल 422 यदि डिमांड आ फार्म ट्रैक 60 है जी अगला ट्रैक्टर 6 मॉडल 2,45,000 रुपया यदि डिमांड है जी रखी हुई है फार्म ट्रैक की लाए PTO वाले जी ਕਿਹੜਾ ਨਾਟ ਕਰਾਂਗਾ ਆਹਾ 2002 ਮਾਡਲ ਕੰਪਨੀ ਵੱਲੋਂ ਪ੍ਰੈਸ਼ਰ ਸਟੀਅਰਿੰਗ ਆ ਅੱਛਾ ਹਾਂ DI ਹੋਇਆਗਾ DI ਹੋਇਆ ਹੋਇਆਗਾ ਹਾਂ ਇਹ ਕਰਵਾਇਆਗਾ ਬਾਕੀ ਸਾਰਾ ਓਰੀਜਨਲ ਆ ਹਾਂ 100 ਕੱਲੀ ਉਹ ਆ 100 ਮਾੜੀ ਮੋਟਾ ਕਰਾਇਆ ਟਾਜਿੰਗ ਹਾਂ ਬਾਕੀ ਸਾਰਾ ਓਰੀਜਨਲ ਆ ਬਾਕੀ ਓਰੀਜਨਲ ਆ ਸਾਰਾ A to Z ਹਾਂ ਹਾਂ 2 ਲੱਖ ਕਿੰਨਾਗਾ ਹੈ 385 ਹਾਂ 385 ਤੇ ਟਾਇਰ ਵਗੈਰਾ ਨਵੇਂ ਨੇ ਨਾ ਹਾਂ ਹਾਂ ਵੀਕੇ ਦੇ ਟਾਇਰ ਨੇ ਠੀਕ ਆ ਵੀਕੇ ਦੇ ਟਾਇਰ ਨੇ ਬੋਲਦੇ ਨੰਬਰ ਫਿਰ 9,970 70 ਤੇ ਕੰਟੈਕਟ ਕਰ ਸਕਦੇ ਪਿੰਡ ਕਿਹੜਾ ਹੈਗਾ ਬਰਨਾਲਾ ਹੀ ਆ ਬਰਨਾਲਾ ਲੋਕਲ ਆ ਜੀ ਜੇਕਰ ਵੀਰ ਨੇ ਚਾਹੀਦਾ ਨਾਟ ਕਰਾਂ 2 ਮਾਡਲ ਕੰਪਨੀ ਵੱਲੋਂ ਪ੍ਰੈਸ਼ਰ ਸਟੀਅਰਿੰਗ ਜਿਹੜੇ ਟਰੈਕਟਰ ਆਇਆ ਹੋਇਆਗਾ 385 ਦੀ ਡਿਮਾਂਡ ਜਿਹੜੀ ਰੱਖੀ ਹੋਈ ਆ ਜਾਲੀ ਲੱਗ ਆ ਗਈ ਅੱਛਾ ਤੇ 22 ਮਾਡਲ ਟਰਾਲੀ ਆ ਤੇ ਜਾਲੀ ਦਾ ਕੀ ਰੇਟ ਲਿਖਿਆ 11,650 ਦੀ ਟੋਪੀ ਸਮੇਤ 18,000 ਰੁਪਿਆ ਡਿਮਾਂਡ ਆ ਜਿਹੜੀ ਜਾਲੀ ਦੀ ਉਹ ਰੱਖੀ ਗਈ ਆ ਗਈ ਬਾਕੀ ਨਵੀਂ ਜਾਲੀ ਆ ਨਾ ਇੱਕ ਸੀਜ਼ਨ ਲੱਗਾ ਕਿ 2 ਜਾਲੀ ਦੇ ਇਹਦਾ ਇੱਕ ਸੀਜ਼ਨ ਲੱਗਿਆ ਇੱਕ ਸੀਜ਼ਨ ਹੀ ਲੱਗਿਆ 11,650 ਦੀ ਜਾਲੀ ਹੈ ਨਾ ਜਾਲੀ ਆਡਾ ਹਾਂ ਟਰਾਲੀ ਦਾ 145 ਇਹਦਾ 18,000 ਰੁਪਏ ਜਾਲੀ ਦਾ ਕੱਲਾ ਤੇ ਟਰਾਲੀ ਦਾ 145 ਹੈ ਜੀ ਡਿਮਾਂਡ 11,650 ਦਾ ਡਬਲ ਟਾਇਰੀ ਹੈਗੀ ਵੇਦਾਗ ਟਾਇਰਾਂ 'ਚ ਟਰਾਲੀ ਆ ਬਾਕੀ ਟਰਾਲੀ ਦੀ ਕੰਡੀਸ਼ਨ ਹੈ ਤੇ ਬੈਡਾ 3 ਫੁੱਟ ਲੱਗਿਆ ਹੋਇਆਗਾ 4 ਫੁੱਟ ਨੂੰ ਟਰਾਲੀ ਇਹਦੀ ਸਾਨੂੰ ਪਾਊਗੀ ਵਿਖਾ ਦਿੰਦੇ ਹਾਂ ਪਿੱਛੋਂ ਹੁੱਕ ਤੋਂ ਹੁੱਕ ਵੀ ਪੂਰੀ ਹੈਵੀ ਲੱਗੀ ਹੋਈ ਟਰਾਲੀ ਦੀ ਜਾਲੀ ਆਡਾ ਟਰਾਲੀ ਆਡਾ ਗੀ ਜੇਕਰ ਕਿਸੇ ਵੀਰ ਨੇ ਖਰੀਦਣੀ ਹੈ ਤਾਂ ਮਾਲਕ ਵੀਰ ਨਾਲ ਕੰਟੈਕਟ ਕਰ ਸਕਦਾ ਗਾ ਨੰਬਰ ਬੋਲਦੇ ਵੀ 9956 75078 ਤੇ ਕੰਟੈਕਟ ਕਰਕੇ ਤੁਸੀਂ ਇਹ ਟਰਾਲੀ ਜਾਂ ਜਾਲੀ ਜਿਹੜੀ ਵੀ ਉਹਦੀ ਖਰੀਦਣੀ ਖਰੀਦ ਸਕਦੇ ਹੋ ਜਾਲੀ ਇਲਾਕਾ ਤੇ ਟਰਾਲੀ ਇਲਾਕਾ ਜਾਲੀ ਦਾ ਰੇਟ 18,000 ਰੁਪਿਆ ਤੇ ਟਰਾਲੀ ਦਾ 145 ਡਿਮਾਂਡ ਜਿਹੜੀ ਰੱਖੀ ਹੋਈ ਹੈਗੀ 963 ਇਧਰਲੀ ਸਾਈਡ ਤੇ 18 ਮਾਡਲ 625,000 ਰੁਪਿਆ ਇਹਦੀ ਡਿਮਾਂਡ ਇਹਨੇ ਰੱਖੀ ਹੈ ਬਿਲਕੁਲ ਨਵਾਂ ਟਰੈਕਟਰ ਹੈ ਜੀ 18 ਮਾਡਲ ਹੈ ਨਾ ਨਾ ਹੁੰਦਾ ਨਹੀਂ ਫਾਰਮ ਟਰੈਕ 655 767 ਇਹਦੀ ਡਿਮਾਂਡ ਆ ਇਹ 21 ਮਾਡਲ ਆ ਬਿਲਕੁਲ ਨਵਾਂ ਟਰੈਕਟਰ ਹੈਗਾ ਤੇ ਹਿੱਸੇ ਵਗੈਰਾ ਬਿਲਕੁਲ ਨਵਾਂ ਟਰੈਕਟਰ ਹੈ ਜੀ 767,000 ਰੁਪਏ ਡਿਮਾਂਡ ਹੈ ਜੀ ਇਸ ਟਰੈਕਟਰ ਦੀ
ਉਹ ਰੱਖੀ ਹੈ ਫਾਰਮ ਟਰੈਕ 6055 ਦੀ ਤੇ ਇਧਰ ਏਸੀ ਕੈਬਨ ਵਾਲਾ ਖੜਾ 855 18 ਮਾਡਲ 670 ਇਹ ਟਰੈਕਟਰ ਦੀ ਡਿਮਾਂਡ ਇਹਦੀ ਰੱਖੀ ਹੋਈ ਹੈਗੀ ਕੈਬਨ ਲੱਗਿਆ ਹੋਇਆ ਟਰੈਕਟਰ ਤੇ ਏਸੀ 855 ਤੇ 670 ਤੇ ਉਸ ਤੋਂ ਬਾਅਦ ਅਰਜਨ ਖੜਾ ਜੀ 10 ਮਾਡਲ 370,000 ਰੁਪਇਆ ਡਿਮਾਂਡ ਹੈ ਜੀ ਇਸ ਟਰੈਕਟਰ ਦੀ ਰੱਖੀ ਹੋਈ ਆ ਡੀ ਆਈ ਦੀ ਅਤੇ 963 ਖੜਾ ਇੱਧਰਲੀ ਸਾਈਡ 'ਤੇ 20 ਮਾਡਲ 698 ਇਹਦੀ ਡਿਮਾਂਡ ਜਿਹੜੀ ਉਹ ਰੱਖੀ ਹੋਈ ਹੈਗੀ ਬਾਕੀ ਇਹਨੂੰ ਜਾਇਜ਼ ਰੇਟਾਂ 'ਤੇ ਮਿਲ ਜੂਗਾ ਕੰਟੈਕਟ ਕਰ ਲਿਓ ਤੁਸੀਂ ਅਤੇ ਇੱਧਰ ਸਾਧੂ ਚੱਲਦੇ ਭਲੇ 14 ਮਾਡਲ 337 ਇਹ ਟਰੈਕਟਰ ਦੀ ਡਿਮਾਂਡ ਆ ਜਿਹੜੀ ਉਹ ਰੱਖੀ ਹੋਈ ਹੈਗੀ ਸਾਧੂ ਚੱਲਦੇ ਭਲੇ ਕੰਡੀਸ਼ਨ ਦਾ ਸਾਫ਼ ਆ ਅੱਧੇ ਕੁ ਟਾਇਰਾਂ 'ਚ ਹੈਗਾ ਸੋਨਾਲੀਕਾ 750 ਅਤੇ ਨਾਲ ਹੀ ਇੱਧਰ 855 ਖੜਾ ਹੈਗਾ 13 ਮਾਡਲ 465 ਇਹਦੀ ਡਿਮਾਂਡ ਆ ਜਿਹੜੀ ਰੱਖੀ ਹੋਈ ਆ 13 ਮਾਡਲ ਦੀ ਅਤੇ ਸੋਨਾਲੀਕਾ ਹੀ 60 18 ਮਾਡਲ ਆ 582 ਇਹਦੀ ਡਿਮਾਂਡ ਆ ਜਿਹੜੀ ਉਹ ਰੱਖੀ 582,000 18 ਮਾਡਲ ਬਿਲਕੁਲ ਸਾਫ਼ ਅਤੇ ਨਾਲ ਦੇ ਟਾਇਰਾਂ 'ਚ ਇਹ ਟਰੈਕਟਰ ਮੰਡੀ 'ਤੇ ਵਿਕਣ ਆਇਆ ਹੋਇਆ ਹੈਗਾ ਬਿਲਕੁਲ ਸਾਫ਼ ਟਰੈਕਟਰ ਆ ਸੋਨਾਲੀਕਾ 60 18 ਮਾਡਲ 582 ਇਹਦੀ ਡਿਮਾਂਡ ਇਹ ਰੱਖੀ ਹੋਈ ਅਤੇ ਨਾਲ ਇੱਧਰ 855 ਖੜਾ 7 ਮਾਡਲ 3,30,000 ਰੁਪਇਆ ਇਹ ਟਰੈਕਟਰ ਦੀ ਡਿਮਾਂਡ ਆ ਜਿਹੜੀ ਉਹ ਰੱਖੀ ਹੋਈ ਹੈ ਜੀ ਪੀ ਵੀ 11 ਨਾਲ 6700 ਖੜਾ 81 ਮਾਡਲ 2,01,00,000 ਰੁਪਇਆ ਪੂਰਾ ਡਿਮਾਂਡ ਆ ਜਿਹੜੀ ਉਹ ਰੱਖੀ ਹੋਈ ਹੈ ਕਿਉਂ ਕਿਵੇਂ ਜੀ ਇੰਡੋ ਫਾਰਮ ਇੱਧਰ 16 ਮਾਡਲ 345 ਨਾਲ ਦੇ ਟਾਇਰਾਂ 'ਚ 16 ਮਾਡਲ ਅਤੇ ਸੋ ਦੋਸਤੋ ਇਹ ਸੀ ਜਿਹੜੇ ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਵੇਖਣ ਆਏ ਹੋਏ ਅਤੇ ਮਿਲਦੇ ਜੀ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ ਆਪਣੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬਿੱਲ ਦਾ ਆਈਕੋਨ ਇਹਦਾ ਜ਼ਰੂਰ ਦਬਾਇਆ ਕਰੋ ਜੀ ਧੰਨਵਾਦ ਜੀ ਮਿਲਦੇ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ ਸੋ ਇਹ ਸੀ ਅੱਜ ਦੀ ਬਰਨਾਲਾ ਟਰੈਕਟਰ ਮੰਡੀ